गुड मॉर्निंग जी, सारिआं नूं क्या हाल चाल आ सारिआं दा। जे असीं चंगे ड्राइवर बनना चाहते हाँ जां जिहनूं भी गड्डी चलाउण दा शौक होवे कि मैं गड्डी सीखनी है जां गड्डी चलानी है, मेरा दिल करदा मैं गड्डी चलावां कार चलावां, तो पहला सानूं गड्डी दे लैसन लैने पैंदे आ। पहला तुसीं सीखोगे कि ड्राइव करनी कितना है, फिर तो थानू जाके फिर तुसी चंगे ड्राइवर बनते हैं, फिर थानू जाके गड्डी आती है कि गड्डी चलाना कितना है। इस तरह खुशियां है, खुशियां नू अपने वल अट्रैक्ट करन तो पहला पहला सानू सीखना पैना, पहला खुश रहना पैना। जे तुसी खुश रहोगे, असी सारे जने खुश रहांगे, तो खुशियां आप ही आ जानियां है। थानू पता लग जाना कि खुशियां नाल डील कितना करना है। हर एक चीज़ का जिहड़ा तथ्य है, जिहड़ा रिजल्ट आ, वह अपनी नॉर्मल लाइफ की जिहड़ी दिनचर्या उहदे विच हर एक चीज़ का मतलब कि अपनी लाइफ की नीड्स जो भी है चाहीदी हुंदी, एक कंप्लीट लाइफ दे विच जो भी सानू चाहीदा हुंदा उहदा हर एक जवाब उहदा अपनी लाइफ दिनचर्या दे विच जिहड़ा आपां कम करदे आ सारा दिन उहदे विच ही जवाब हुंदा है। ਜਿਹੜਾ ਸਕੂਲ ਦੇ ਵਿੱਚ ਆਪਾਂ ਪੈਰਾਗ੍ਰਾਫ ਪੜ੍ਹਦੇ ਹੁੰਦੇ ਸੀਗੇ ਅਤੇ ਟੀਚਰ ਨੇ ਕਹਿਣਾ ਕਿ ਇਹਦੇ ਵਿੱਚ ਹੀ ਆਂਸਰ ਆ, ਪੈਰਾਗ੍ਰਾਫ ਦੇ ਵਿੱਚ ਹੀ ਕੁਸ਼ਚਨ ਆ ਅਤੇ ਵਿੱਚ ਹੀ ਆਂਸਰ ਆ। ਉਸੇ ਤਰ੍ਹਾਂ ਜਿਹੜੀ ਆਪਣੀ ਲਾਈਫ ਆ ਉਹ ਸੇਮ ਥਿੰਗ ਆ, ਜਿਹੜੀ ਆਪਣੀ ਦਿਨਚਰਿਆ ਆ ਉਹਦੇ ਵਿੱਚ ਅਸੀਂ ਬਹੁਤ ਸਾਰੇ ਐਸੇ ਕੰਮ ਕਰਦੇ ਹਾਂ ਕਿ ਜੇ ਤੋਂ ਸਾਨੂੰ ਸਿਹਤ ਲੈਣੀ ਚਾਹੀਦੀ ਹੈ ਸਾਨੂੰ ਸਾਰਿਆਂ ਨੂੰ, ਮੈਨੂੰ ਵੀ ਤੁਹਾਨੂੰ ਵੀ ਸਾਰਿਆਂ ਨੂੰ ਵੀ। ਸੋ ਕਹਿਣ ਦਾ ਭਾਵ ਇਹ ਆ ਕਿ ਜਿੱਦਾਂ ਗੱਡੀ ਨੂੰ ਡਰਾਈਵ ਕਰਨ ਤੋਂ ਪਹਿਲਾਂ ਸਾਨੂੰ ਗੱਡੀ ਸਿੱਖਣੀ ਪੈਂਦੀ ਆ ਕਿ ਉਹਦਾ ਗੇਅਰ ਕਿੱਦਾਂ ਪਾਉਣਾ, ਉਹਨੂੰ ਸਟੀਅਰਿੰਗ ਕਿੱਦਾਂ ਹੋਲਡ ਕਰਨਾ, ਗੈਸ ਕਿੱਦਾਂ ਯੂਜ਼ ਕਰਨੀ ਆ, ਬ੍ਰੇਕ ਕਿੱਦਾਂ ਯੂਜ਼ ਕਰਨੀ ਆ। ਸੋ ਇਸੇ ਤਰ੍ਹਾਂ ਖੁਸ਼ੀਆਂ ਵੀ ਇਸੇ ਤਰ੍ਹਾਂ ਆ। ਖੁਸ਼ੀਆਂ ਨੂੰ ਪਾਉਣ ਵਾਸਤੇ ਪਹਿਲਾਂ ਖੁਸ਼ ਰਹਿਣਾ ਸਿੱਖੋ। ਜੇ ਆਪਾਂ ਨੂੰ ਪਤਾ ਹੀ ਨਹੀਂ ਹੋਊਗਾ ਕਿ ਖੁਸ਼ ਰਹਿਣਾ ਕਿੱਦਾਂ, ਤਾਂ ਖੁਸ਼ੀਆਂ ਕਿੱਦਾਂ ਆਊਗੀਆਂ। ਜਿੱਦਾਂ ਕਾਰ ਚਲਾਉਣ ਤੋਂ ਪਹਿਲਾਂ ਜਦੋਂ ਆਪਾਂ ਸਿੱਖਦੇ ਹਾਂ ਸਾਰਾ ਕੁਝ ਸਿੱਖ ਲੈਂਦੇ ਹਾਂ, ਤਦੇ ਸਾਨੂੰ ਪਤਾ ਲੱਗਦਾ ਕਿ ਆ ਗੇਅਰ ਆ, ਇੱਦਾਂ ਹੈ, ਇੱਦਾਂ ਇੱਦਾਂ ਹੈ, ਫਿਰ ਜਾ ਕੇ ਅਸੀਂ ਇੱਕ ਚੰਗੇ ਡਰਾਈਵਰ ਬਣਦੇ ਹਾਂ ਜਾਂ ਚੰਗੇ ਇੱਕ ਵਾਹਨ ਚਾਲਨ ਜਿਹਨੂੰ ਹਿੰਦੀ 'ਚ ਕਹਿ ਦਿੰਦੇ ਹਾਂ ਉਹ ਅਸੀਂ ਬਣਦੇ ਹਾਂ। ਅਤੇ ਹੋਪ ਸਾਰਿਆਂ ਨੂੰ ਉਸ ਗੱਲ ਸਮਝ ਲੱਗੇ ਗਈ ਹੋਊਗੀ। ਅਤੇ ਇਹੀ ਆ ਕਿ ਖੁਸ਼ ਰਹੋ, ਹਰ ਵੇਲੇ ਖੁਸ਼ ਰਹੋ, ਸੇਫ ਰਹੋ, ਖੁਸ਼ ਰਹੋ। ਪਰਮਾਤਮਾ ਸਾਨੂੰ ਸਾਰਿਆਂ ਨੂੰ ਨਿਰੋਗੀ ਜੀਵਨ ਦੇਵੇ। ਖੁਸ਼ ਰਹੋ, ਹੱਸਦੇ ਵਾਸਤੇ ਰਹੋ।